ਆ ਦੇਖ ਲਓ ਵੀ ਦੋਸਤੋ ਲੱਗਿਆ ਥਮਲਾ ਖਿੱਚਣ। ਇਹ ਬਹੁਤ ਵੱਡਾ ਭਾਰਾ ਹੈ ਤੇ ਇੱਕ ਟਰੈਕਟਰ ਨਾਲ ਜ਼ੋਰ ਲਾਉਂਦੇ ਰਹੇ ਆ, ਇਹਨੇ ਖਿੱਚਿਆ ਨਹੀਂ ਤੇ ਹੁਣ ਦੂਜਾ ਲੈ ਆਂਦਾ, ਦੋ ਅੱਗੇ ਪਾ ਕੇ ਤੇ ਫਿਰ ਦੋਨਾਂ ਨਾਲ ਖਿੱਚਾਂਗੇ, ਟੋਚਨ ਪਾ ਕੇ ਤੇ ਫਿਰ ਖਿੱਚਾਂਗੇ। ਹੁਣ ਉਹ ਦੂਸਰੀ ਵੀ ਗੱਡੀ ਲੈ ਆਂਦੀ ਆ ਗਿਆ ਹੁਣ ਦੂਸਰਾ ਟਰੈਕਟਰ ਵੀ ਟੋਚਨ ਪਾ ਕੇ ਤੇ ਉਹ ਸਭ ਅਗਲੇ ਥਮਲੇ ਦੇ ਨਾਲ ਲੱਗ ਜਾਵੇ ਤਾਂ ਸਿੱਧਾ ਖਿੱਚਿਓ। ਦੇਖ ਲਓ ਹੁਣ ਦੋਹਾਂ ਟਰੈਕਟਰਾਂ ਨਾਲ ਖਿੱਚਣ ਲੱਗੇ ਆ। ਬਹੁਤ ਬਦਨੀਆਂ ਦੋਹਾਂ ਟਰੈਕਟਰਾਂ ਨਾਲ ਬਹੁਤ ਔਖਾ ਖਿੱਚ ਹੋਣ ਡਿਆ ਏ। ਦੋ ਟਰੈਕਟਰ ਹਟ ਹਟ ਕੇ ਜ਼ੋਰ ਲਾਉਣ ਡਏ ਆ। ਹਾਈਡਰਾ ਦਾ ਆਸਰਾ ਕਰ ਮਾੜਾ ਜਾ, ਹਾਈਡਰਾ ਦਾ ਆਸਰਾ ਕਰ, ਆਸਰਾ ਥੋੜਾ ਜਿਹਾ ਆਸਰਾ ਕਰ ਹਾਈਡਰਾ ਦਾ। ਦੇਖ ਲਓ ਫਿਰ ਦੁਬਾਰਾ ਕੋਸ਼ਿਸ਼ ਜਾਰੀ ਆ। ਹੋਇਆ ਖੱਡੇ ਚੋਂ ਖਿੱਚ ਕੇ